ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਅੱਜ ਦੇ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਵਿੱਚ ਆਪਾਂ ਸਵਰਾਜ 855 ਦਾ ਮਾਡਲ ਬਣਾਵਾਂਗੇ, ਜੋ ਕਿ ਆਪਾਂ ਕਾਰਡਬੋਰਡ ਤੋਂ ਤਿਆਰ ਕਰਾਂਗੇ। ਤੇ ਤੁਸੀਂ ਦੇਖ ਸਕਦੇ ਹੋ ਇਹਦੇ ਵਿੱਚ ਮੈਂ ਸਟੀਅਰਿੰਗ ਸਿਸਟਮ ਤੇ ਬੈਕਵਰਡ ਤੇ ਫੋਰਵਰਡ ਦੋਵੇਂ ਕੀਤੇ ਆ। ਤੇ ਸਟੀਅਰਿੰਗ ਸਿਸਟਮ ਵਧੀਆ ਹੈਗਾ ਤੇ ਇਹਦਾ ਐਕਸਲ ਵੀ ਆਪਾਂ ਬਣਾਇਆ ਨਾਲ ਹੀ, ਤੇ ਇਹਦਾ ਸਟੀਅਰਿੰਗ ਵੀ ਚੱਲਦਾ ਆ। ਤੇ ਹੁਣ ਵੀਡੀਓ ਨੂੰ ਸਟਾਰਟ ਕਰਾਂਗੇ। ਵੀਡੀਓ ਨੂੰ ਸਕਿਪ ਨਾ ਕਰਿਓ ਜੇ ਚੰਗੀ ਤਰ੍ਹਾਂ ਸਿੱਖਣਾ ਚਾਹੁੰਦੇ ਹੋ, ਤੇ ਜੇ ਵਧੀਆ ਲੱਗੇ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਤੇ ਹੁਣ ਸਟਾਰਟ ਕਰਦੇ ਹਾਂ।